ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਹਾਂ ਜੀ ਸਾਹਿਬਜੋਤ ਸਿੰਘ ਤੇ ਸਵਾਗਤ ਹੈ ਤੁਹਾਡਾ ਸਾਡੇ ਅਫੀਸ਼ੀਅਲ YouTube ਚੈਨਲ ਜੀਐਨ ਪਗੜੀ ਹਾਊਸ ਤੇ, ਜਿੱਥੇ ਤੁਹਾਨੂੰ ਵੱਖ-ਵੱਖ ਦਸਤਾਰਾਂ ਦੇ ਸਟਾਈਲ ਸਿਖਾਏ ਜਾਂਦੇ ਨੇ। ਅੱਜ ਦਾ ਸਾਡਾ ਟਿਊਟੋਰੀਅਲ ਹੈ ਜੀ ਇਸ ਦਸਤਾਰ ਦਾ, ਜਿਹੜੀ ਕਿ ਹੈ 10 ਲੜੀ ਅੰਮ੍ਰਿਤਸਰ ਸ਼ਾਹੀ ਦਸਤਾਰ। तो ਅੱਜ ਸਾਡੇ ਕੋਲ ਹੈ ਜੀ ਮੋਰ ਪੰਖੀਆ ਰੰਗ ਦੀ ਦਸਤਾਰ, ਜਿਹਦੀ ਲੈਂਥ ਹੈ 8.5 ਮੀਟਰ ਅਤੇ ਰੂਬੀਆ ਵਾਲ ਕੈਮੀਕਲ ਡਾਈਂਗ ਕੱਪੜਾ ਵਾ। ਅਤੇ ਜੇ ਤੁਸੀਂ ਇਸ 50 ਨੂੰ ਤੇ ਇਸ ਦਸਤਾਰ ਨੂੰ ਬਾਈ ਕਰਨਾ, ਤੁਸੀਂ ਜਾ ਸਕਦੇ ਹੋ ਸਾਡੀ ਅਫੀਸ਼ੀਅਲ ਵੈਬਸਾਈਟ ਜਿਹੜੀ ਕਿ ਹੈ ਜੀ pagri.com, ਅਤੇ ਜਾਂ ਫਿਰ ਤੁਸੀਂ ਕੰਟੈਕਟ ਕਰ ਸਕਦੇ ਹੋ ਇਸ WhatsApp ਨੰਬਰ ਤੇ। ਅਤੇ ਜੇ ਤੁਸੀਂ ਅੰਮ੍ਰਿਤਸਰ ਦੇ ਲੋਕਲ ਹੋ ਤੇ ਤੁਸੀਂ ਸਾਡੀ ਦੀ ਸ਼ਾਪ ਤੋਂ ਜਾ ਕੇ ਬਾਈ ਵੀ ਕਰ ਸਕਦੇ ਹੋ, ਜਿਹੜੀ ਕਿ ਹੈ ਜੀ ਜੀਐਨ ਪਗੜੀ ਹਾਊਸ, ਗੋਲਡਨ ਕਲੌਥ ਮਾਰਕੀਟ ਅੰਮ੍ਰਿਤਸਰ, ਅਤੇ ਇਹਦਾ ਪੂਰਾ ਐਡਰੈਸ ਡਿਸਕ੍ਰਿਪਸ਼ਨ 'ਚ ਹੈ। ਸੋ ਆਓ ਇਸ ਟਿਊਟੋਰੀਅਲ ਨੂੰ ਸਟਾਰਟ ਕਰਦੇ ਹਾਂ। ਸੋ ਅੱਜ ਸਾਡੇ ਕੋਲ ਹੈ ਜੀ ਇਹ ਵੱਟਾਂ ਵਾਲੀ 50, ਅਤੇ ਹੁਣ ਅਸੀਂ ਦੱਸਾਂਗੇ ਜੀ ਇਸ 50 ਨੂੰ ਕਿਸ ਤਰੀਕੇ ਨਾਲ ਸਜਾਣਾ। ਮੱਥੇ ਤੋਂ ਅਸੀਂ ਕਰੀਬ 2 ਉਂਗਲਾਂ ਡਿਸਟੈਂਸ ਤੇ ਇਹ 50 ਨੂੰ ਬੰਨਾਂਗੇ। ਇਸ ਤਰੀਕੇ ਨਾਲ ਰੱਖ ਕੇ ਇਸ ਤਰੀਕੇ ਨਾਲ ਅਸੀਂ ਡਬਲ ਗੰਢ ਮਾਰਾਂਗੇ, ਜਿੱਥੇ 2 ਵਾਰੀ ਘੁਮਾ ਕੇ ਦਸਤਾਰ ਦਾ ਪਹਿਲਾ ਪੱਲਾ ਲਗਾਉਣ ਲਈ ਅਸੀਂ ਪੱਲੇ ਨੂੰ ਇਸ ਤਰੀਕੇ ਨਾਲ ਫੜ ਲਾਂਗੇ। ਇਸ ਤਰੀਕੇ ਨਾਲ ਲੈਫਟ ਹੈਂਡ ਸਾਈਡ ਤੋਂ ਅਸੀਂ ਇਸ ਨੂੰ ਲਿਆ ਕੇ ਤੇ ਮੂੰਹ 'ਚ ਫੜਾਂਗੇ। ਪਹਿਲੇ ਪੱਲੇ ਨੂੰ ਅਸੀਂ ਖਿੱਚ ਕੇ ਲਗਾਵਾਂਗੇ ਅਤੇ ਫੋਲਡ ਕਰਕੇ ਲਗਾਵਾਂਗੇ, ਤਾਂ ਜੋ ਸਾਡਾ ਇਹ ਲੜ ਅੱਖ ਤੋਂ ਖਿਸਕੇ ਨਾ। ਕਿਸੇ ਤਰ੍ਹਾਂ ਦੀ ਦਸਤਾਰ ਨੂੰ ਸਜਾਉਂਦੇ ਸਮੇਂ ਘੁੰਮਣਾ ਬਹੁਤ ਜ਼ਰੂਰੀ ਹੈ। ਇਹਦੇ ਨਾਲ ਇਹ ਫਾਇਦਾ ਹੁੰਦਾ ਕਿ ਸਾਡੀ ਦਸਤਾਰ ਦੀ ਪੂਣੀ ਨਹੀਂ ਖਰਾਬ ਹੁੰਦੀ। ਪੱਲੇ ਨੂੰ ਪੂਰਾ ਖੋਲ ਕੇ ਸੈਂਟਰ 'ਚ ਅਸੀਂ ਲਿਆਵਾਂਗੇ। ਦੂਜੇ ਪੱਲੇ ਨੂੰ ਅਸੀਂ ਡਬਲ ਕਰਕੇ ਲਗਾਵਾਂਗੇ, ਯਾਨੀ ਕਿ ਦੂਜੇ ਪੱਲੇ ਦੇ 2 ਲੜ ਬਣਾਵਾਂਗੇ। ਅਸੀਂ ਸਾਰੇ ਪੱਲਿਆਂ ਨੂੰ ਨੇੜੇ ਹੀ ਲਗਾਵਾਂਗੇ। ਹਰ ਇੱਕ ਪੱਲੇ ਨੂੰ ਅਸੀਂ ਉੱਪਰਲੀ ਸਾਈਡ ਤੋਂ ਤਿਆਰ ਕਰਕੇ ਲਗਾਵਾਂਗੇ ਅਤੇ ਸਾਫ਼ ਕਰਾਂਗੇ। ਪੱਲੇ ਨੂੰ ਪੂਰਾ ਖੋਲ ਕੇ ਇਸ ਤਰੀਕੇ ਨਾਲ ਅੰਦਰ ਨੂੰ ਫੋਲਡ ਅਤੇ ਥੱਲੇ ਵੀ ਇਸ ਤਰੀਕੇ ਨਾਲ ਫੋਲਡ ਕਰਕੇ ਇੱਕ ਦੇ 2 ਪੱਲੇ ਬਣਾਵਾਂਗੇ। ਚੌਥਾ ਪੱਲਾ ਵੀ ਅਸੀਂ ਸੇਮ ਤਰੀਕੇ ਨਾਲ ਪੂਰਾ ਖੋਲ ਕੇ ਅਤੇ ਅੰਦਰ ਨੂੰ ਫੋਲਡ ਕਰਾਂਗੇ ਦੋਨੋਂ ਸਾਈਡਾਂ ਤੋਂ, ਅਤੇ ਇਸ ਦੇ ਵੀ ਅਸੀਂ 2 ਪੱਲੇ ਬਣਾਵਾਂਗੇ। ਇਸ ਪੱਲੇ ਨੂੰ ਅਸੀਂ ਥੋੜਾ ਜਿਹਾ ਉੱਪਰ ਨੂੰ ਖੋਲਾਂਗੇ, ਤਾਂ ਜੋ ਸਾਡਾ ਲੈਫਟ ਸਾਈਡ ਤੋਂ ਉੱਪਰਲੀ ਸਾਈਡ ਤੋਂ ਥੋੜਾ ਜਿਹਾ ਪੱਲਾ ਬਾਹਰ ਆ ਜਾਏ ਅਤੇ ਸਾਡੀ ਦਸਤਾਰ ਦੀ ਸ਼ੇਪ ਹੋਰ ਵੀ ਵਧੀਆ ਬਣੇ।
ਹੁਣ ਅਸੀਂ ਪੰਜਵਾਂ ਪੱਲਾ ਵੀ ਪੂਰਾ ਤਿਆਰ ਕਰਕੇ ਲਗਾਵਾਂਗੇ। ਇਸ ਪੱਲੇ ਨਾਲ ਅਸੀਂ ਆਪਣੇ ਕੰਨ ਨੂੰ ਰਾਈਟ ਸਾਈਡ ਤੋਂ ਪੂਰਾ ਢੱਕਾਂਗੇ। पूरा खोल के अंदर फोल्ड, थल्ले दी फोल्ड, छेवें पल्ले नूं लगाउण तों पहिलां ਅਸੀਂ ਆਪਣੇ ਸਾਰੇ ਪੱਲਿਆਂ ਦੀ ਸਫਾਈ ਕਰਾਂਗੇ। ਹੁਣ ਅਸੀਂ ਇੱਕ ਇੱਕ ਪੱਲੇ ਨੂੰ ਸਾਫ਼ ਕਰਾਂਗੇ। ਦੋਨੋਂ ਸਾਈਡਾਂ ਤੋਂ ਅਸੀਂ ਇਸ ਤਰੀਕੇ ਨਾਲ ਸਫਾਈ ਕਰਾਂਗੇ। ਸਾਰੇ ਲੜਾਂ ਨੂੰ ਅਸੀਂ ਅੱਗੇ ਤੱਕ ਤੇ ਪਿੱਛੇ ਤੱਕ ਸਾਫ਼ ਕਰਾਂਗੇ। ਸਾਰੇ ਪੱਲਿਆਂ ਦੀ ਸਪੇਸ ਇਕੁਅਲ ਕਰਨਾ ਬਹੁਤ ਜ਼ਰੂਰੀ ਹੈ। ਉਹਦੇ ਨਾਲ ਸਾਡੀ ਦਸਤਾਰ ਦੀ ਦਿੱਖ ਹੋਰ ਵੀ ਸੋਹਣੀ ਬਣੇਗੀ। ਸਪੇਸ ਇਕੁਅਲ ਹੋ ਗਈ ਹੈ ਜੀ। ਛੇਵੇਂ ਲੜ ਨੂੰ ਲਗਾਉਣ ਤੋਂ ਪਹਿਲਾਂ ਅਸੀਂ ਆਪਣੇ ਸਾਰੇ ਪੱਲੇ 3D ਕਰਾਂਗੇ। 3D ਕਰਨ ਲਈ ਅਸੀਂ ਆਪਣੀ ਫਿੰਗਰਸ ਦੀ ਇਹ ਸ਼ੇਪ ਬਣਾ ਕੇ ਇੱਕ ਇੱਕ ਪੱਲੇ ਨੂੰ ਇਸ ਤਰ੍ਹਾਂ ਦਬਾਵਾਂਗੇ। ਜੇ ਤੁਸੀਂ ਇਹਨਾਂ ਪੱਲਿਆਂ ਨੂੰ ਹੋਰ ਵੀ 3D ਕਰਨਾ ਚਾਹੁੰਦੇ ਹੋ ਤੇ ਫਿੰਗਰਸ ਨੂੰ ਗਿੱਲਾ ਕਰਕੇ ਫਿਰ ਅਸੀਂ ਪੱਲਿਆਂ ਨੂੰ ਦਬਾਵਾਂਗੇ ਤੇ ਹੋਰ ਵੀ 3D ਹੋ ਸਕਦੇ ਨੇ। ਛੇਵੇਂ ਪੱਲੇ ਨੂੰ ਲਗਾਉਣ ਲਈ ਅਸੀਂ ਪਹਿਲਾਂ ਪੱਲੇ ਨੂੰ ਤਿਆਰ ਕਰਾਂਗੇ। ਪੂਰਾ ਖੋਲ ਕੇ ਇਸ ਤਰੀਕੇ ਨਾਲ ਪੱਲੇ ਨੂੰ ਤਿਆਰ ਕਰਕੇ ਛੇਵਾਂ ਪੱਲਾ ਅਸੀਂ ਪਲੇਨ ਰੱਖਾਂਗੇ। पल्ले ਨੂੰ पूरा खोल के ਤੇ ਸਾਫ਼ ਕਰਕੇ ਪਿੰਚ ਲਗਾਵਾਂਗੇ।
ਕਲਗੀ ਲਾਈਨ ਨੂੰ ਲਗਾਉਣ ਲਈ ਅਸੀਂ ਪਿੰਨ ਨੂੰ ਬਿਲਕੁਲ ਸੈਂਟਰ 'ਚ ਲਗਾਵਾਂਗੇ। ਇਸ ਪੱਲੇ ਨੂੰ ਥੋੜਾ ਥੱਲੇ ਕਰਨ ਨਾਲ ਸਾਡਾ ਕਲਗੀ ਲੜ ਅੱਖ ਤੋਂ ਖਿਸਕੇਗਾ ਨਹੀਂ। ਇਸ ਤਰੀਕੇ ਨਾਲ ਇਸ ਲੜ ਨੂੰ ਤਿਆਰ ਕਰਕੇ ਅਸੀਂ ਲਗਾਵਾਂਗੇ। ਮੋਰਨੀ ਪਾਉਣ ਲਈ ਅਸੀਂ ਆਪਣਾ ਅੰਗੂਠਾ ਅੰਦਰਲੀ ਸਾਈਡ ਅਤੇ ਉਂਗਲ ਨੂੰ ਬਾਹਰਲੀ ਸਾਈਡ ਰੱਖ ਕੇ ਇਸ ਪੱਲੇ ਨੂੰ ਘੁਮਾਵਾਂਗੇ ਇਸ ਤਰੀਕੇ ਨਾਲ। ਇਸ ਤਰੀਕੇ ਨਾਲ ਦਬਾਉਣ ਨਾਲ ਸਾਡੀ ਦਸਤਾਰ ਦੀ ਹੋਰ ਵੀ ਸ਼ੇਪ ਉਭਰੇਗੀ। ਸੋ ਹੁਣ ਅਸੀਂ ਪਿੱਛੋਂ ਕਵਰ ਕਰਨਾ ਦੱਸਾਂਗੇ। ਪਿੱਛੋਂ ਕਵਰ ਕਰਨ ਲਈ ਅਸੀਂ ਪੱਲੇ ਨੂੰ ਪੂਰਾ ਬਾਹਰ ਕੱਢਾਂਗੇ ਇਸ ਤਰੀਕੇ ਨਾਲ। ਪੱਲੇ ਨੂੰ ਪੂਰਾ ਖੋਲ ਕੇ ਇਸ ਤਰ੍ਹਾਂ ਖੋਲ ਕੇ ਲੈਫਟ ਸਾਈਡ ਤੋਂ ਅਸੀਂ ਰਾਈਟ ਸਾਈਡ ਨੂੰ ਪੱਲਾ ਲੈ ਕੇ ਜਾਵਾਂਗੇ ਅਤੇ ਪੱਲੇ ਨੂੰ ਡਬਲ ਕਰ ਦਾਂਗੇ। ਹੁਣ ਅਸੀਂ ਹੱਥ ਨਾਲ ਹੀ ਇਸ ਪੱਲੇ ਨੂੰ ਅੰਦਰ ਟੱਕ ਕਰਾਂਗੇ। दोनों साइड तो इस तरीके ਨਾਲ ਉੱਪਰੋਂ ਕਵਰ ਕਰਾਂਗੇ। ਬਾਕੀ ਦੇ ਵਾਟ ਅਸੀਂ ਬਾਜ ਦੀ ਸਹਾਇਤਾ ਨਾਲ ਕੱਢਾਂਗੇ। पिछले पल्ले में इसी साफ कर लेंगे। करने ਲਈ ਅਸੀਂ ਇਸ ਤਰੀਕੇ ਨਾਲ ਇਸ ਤਰ੍ਹਾਂ ਪੂਰਾ ਖੋਲ ਲਾਂਗੇ ਅਤੇ ਦੋਨੋਂ ਸਾਈਡਾਂ ਤੋਂ ਥੋੜਾ ਥੋੜਾ ਅੰਦਰ ਫੋਲਡ ਕਰਕੇ ਫਿਰ ਇਸ ਨੂੰ ਪਿੱਛੇ ਲਗਾਵਾਂਗੇ। ਸੋ ਇਹਦੇ ਨਾਲ ਹੀ ਸਾਡੀ ਅੱਜ ਦੀ 10 ਲੜੀ ਅੰਮ੍ਰਿਤਸਰ ਸ਼ਾਹੀ ਦਸਤਾਰ ਤਿਆਰ ਹੈ ਜੀ। ਅਤੇ ਜੇ ਤੁਹਾਨੂੰ ਸਾਡੀ ਅੱਜ ਦੀ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸਾਡੇ ਚੈਨਲ ਤੋਂ ਆਉਣ ਵਾਲੀਆਂ ਵੀਡੀਓਜ਼ ਨੂੰ ਸਭ ਤੋਂ ਪਹਿਲਾਂ ਦੇਖਣ ਲਈ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।